ਕਾਂਗਰਸੀ ਆਗੂ ਤੇ ਸਾਬਕਾ ਵਿਧਾਇਕਾ ਰਾਜਵਿੰਦਰ ਕੌਰ ਭਾਗੀਕੇ ਵੱਲੋਂ ਮੋਗਾ ਪੁਲਿਸ ਦੇ ASI ਨੂੰ ਕਥਿਤ ਤੌਰ ਤੇ ਧਮਕੀ ਦੇਣ ਦੀ ਆਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਇਸ ਆਡੀਓ ਵਿੱਚ ਕੀ ਹੈ ਤੁਸੀਂ ਖੁਦ ਹੀ ਸੁਣ ਲਵੋ। ਬਿਊਰੋ ਰਿਪੋਰਟ, ਟਰੂ ਸਕੂਪ। ਹੈਲੋ, ਹਾਂਜੀ ਹਾਂਜੀ ਹੈਲੋ, ਸਤਿ ਸ਼੍ਰੀ ਅਕਾਲ, ਤੈਨੂੰ ਮੈਂ ਬੁਲਾਵਾ ASI ਸਾਹਿਬ। ਹਾਂਜੀ ਹਾਂਜੀ ਸਾਹਿਬ, ਦੱਸੋ ਜੀ। ਹੁਣ ਤੂੰ ਜਿਹੜਾ ਕੁੱਤਪੁਣਾ ਕਰਨਾ ਸੀ ਵੋਟਾਂ ਵਾਲੇ ਦਿਨ, ਤੂੰ ਕਰਤਾ ਡਟ ਕੇ ਸਾਡੀ ਬੰਦਿਆਂ ਦੀ ਵਿਰੋਧ ਤਾਂ ਕੀਤੀ, ਹੁਣ ਤੂੰ ਮੈਂਬਰ ਤੋੜਨ ਤੇ ਹੋਇਆ ਗਿਆ। ਗੱਲ ਸੁਣ, ਬਬਲੇ ਹੁਣਾਂ ਦੇ ਮੈਂਬਰ ਤੋੜਨ ਤੇ ਹੋਇਆ ਵੀ ਸਿੱਧੇ ਹੋ ਕੇ ਜਰਾ ਧਮਕਾ ਕੇ ਬਲਜੀਤ ਨਾ ਚੱਲੋ ਤੇ ਤੂੰ ਬਲਜੀਤ ਦੀ ਪੰਚਾਇਤ ਚਲਾ ਲੇਗਾ। ਕਿਹੜਾ ਕੰਮ ਆ ਲੋਕਾਂ ਨੂੰ ਇਨਸਾਫ ਦਵਾਉਣਾ, ਕਿਹੜਾ ਕੰਮ ਪੰਚਾਇਤ ਪੰਚਾਇਤ ਤੋੜਨੀ ਜਾਂ ਪੰਚਾਇਤ ਜੋੜਨ ਦਾ, ਤੇ ਕਿਹੜਾ ਕੰਮ ਫਿਰ ਡਿਊਟੀ ਛੱਡ ਕੇ ਵਰਕਰ ਬਣ ਜਾ। ਤੁਹਾਨੂੰ ਕਿਹਨੇ ਕਿਹਾ ਤੁਹਾਡਾ ਕੋਈ ਕੰਮ ਵੀਰੇ ਦਾ ਦੱਸ ਦਿਓ, ਮੈਨੂੰ ਤੁਹਾਡਾ ਕੰਮ
ਕੰਮ ਕੀ ਵੀਰੇ ਦੱਸ ਦਿਓ ਕੀ ਕੰਮ ਨਹੀਂ ਵੀਰੇ ਕਦੇ ਕੰਮ ਕਿਹਾ ਹੀ ਨਹੀਂ ਮੈਂ ਤਾਂ ਤੈਨੂੰ ਕਦੇ ਕਿਹਾ ਹੀ ਨਹੀਂ ਬਾਬੇ ਜੀਵਨ ਸਿੰਘ ਦੀ ਲਾਦ ਤੇ ਤੈਨੂੰ ਮੈਂ ਨੀ ਦੱਸਦਾ ਵੀ ਲਾਦ ਅਸੀਂ ਵੀ ਬਾਬੇ ਜੀਵਨ ਸਿੰਘ ਦੀ ਹੋਈ ਆ ਜੇ ਤੁਸੀਂ ਲਾਦ ਹੁੰਦੇ ਨਾ ਬਾਬਾ ਜੀਵਨ ਸਿੰਘ ਜੀ ਮੈਨੂੰ ਇਹ ਗੱਲ ਨੀ ਕਹਿੰਦੇ ਸੀਗੇ ਕਿਵੇਂ ਜਿਹੜੀ ਗੱਲ ਤੁਸੀਂ ਮੈਨੂੰ ਮੈਂ ਉੱਤੇ ਘੂਰਦੇ ਆ ਤੁਸੀਂ ਮੈਨੂੰ ਘੂਰਦੇ ਆ ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਗੋਡੀਆਂ ਖਿਲਾਉਂਦੇ ਤੁਸੀਂ ਦਬਾਅ ਪਾਉਂਦੇ ਆ ਮੇਰੇ ਤੇ ਕਿਉਂਦੇ ਆ ਦਬਾਅ ਪਾਉਣਾ ਨੀ ਕਿਉਂ ਕਾਹਦਾ ਉੱਥੇ ਦਬਾਅ ਪਾਉਂਗਾ ਮੈਂ ਪੁਲਿਸ ਚ ਜਾਊਂਗਾ ਉੱਥੇ ਡਿਊਟੀ ਕਰ ਲੂੰਗਾ ਮੈਨੂੰ ਕੀ ਹੁੰਦਾ ਠੀਕ ਆ ਨੀ ਫੇਰ ਤੂੰ ਮੇਰੇ ਨਾਲ ਕਿਸੇ ਦੇ ਜਨਮ ਦਿਨ ਵਾਲੀ ਕਿਹੜੀ ਗੱਲ ਕੋਈ ਵੀ ਵਰਕਰ ਤੁਹਾਡਾ ਕਹਿ ਰਿਹਾ ਵੀ ਬੇ ਗਲਤ ਆ ਸਰਦਾਰ ਕਿਉਂਦੇ ਮੇਰੇ ਤੇ ਕੌਣ ਦੁਖੀ ਆ ਤਾਂ